ਸੋਚਾਂਗੇ ਸੋਚਣ ਨੂੰ ਭੈਣ ਚ ਮੈਂ ਕਿਹੜਾ ਵੀ ਇੱਥੇ ਤੁਹਾਡੇ ਤੋਂ ਕੋਈ ਪੁੰਨ ਲੈਣਾ ਹੈ। ਠੀਕ ਹੈ ਨਾ, ਆ ਕਮਰਾ ਮੈਂ ਉਹਨੂੰ ਫੋਟੋਆਂ ਪਾਉਣੀਆਂ ਵੇਖ, ਸਾਰਾ ਧੋਈ ਜਾਂਦੇ ਅਸੀਂ ਲੱਗੇ ਹੋਏ 2 ਘੰਟੇ ਹੋ ਗਏ, ਕੰਧਾਂ ਨਾਲ ਭੈਣ ਚੋ ਸਾਰਾ ਮਲ ਛੱਡਿਆ, ਕੁੜੀ ਆ ਗੰਦ ਮਾਰਿਆ ਪਿਆ। ਹੈ ਗੁਰੂ ਮਹਾਰਾਜ ਦਾ ਤੁਹਾਨੂੰ ਜਮਾ ਹੀ ਡਰ ਨਹੀਂ ਹੈਗਾ ਯਾਰ। ਤੁਹਾਡੀ ਹਵੇਲੀ ਦੇ ਵਿੱਚ ਕੌਣ ਆਉਂਦਾ? ਠੀਕ ਹੈ ਜੀ, ਉੱਥੇ ਕੀ ਰੰਗ ਰਲੀਆਂ ਮਨਾਈਆਂ ਜਾਂਦੀਆਂ ਨੇ? ਜੇ ਉੱਥੇ ਨਾ ਜੀ ਬਾਬੇ ਵਾਲੇ ਅੰਦਰ ਤੁਹਾਡਾ ਰੰਗ ਰਲੀਆਂ ਮਨਾਈਆਂ ਜਾਂਦੀਆਂ ਨੇ, ਹਾਂਜੀ, ਤੇ ਫਿਰ ਬਾਬੇ ਵਾਲੇ ਅੰਦਰ ਰੰਗ ਰਲੀਆਂ ਮਨਾਉਣੀਆਂ ਤੇ ਫਿਰ ਆ ਤਾਂ ਮੈਂ ਪੰਜਾਬ ਵਿੱਚ ਪਹਿਲੀ ਗੱਲ ਵੇਖੀ। ਉਹ ਵੀਰ ਜੀ ਕੰਮ ਤਾਂ ਔਖਾ ਹੈ ਬਈ, ਨਹੀਂ ਔਖਾ ਨਹੀਂ। ਮੇਰੀ ਗੱਲ ਸੁਣੋ ਵੀਰ ਜੀ, ਮੇਰੇ ਪੁੱਤਰ ਬਰਾਬਰ ਨੇ। ਮੈਨੂੰ ਨਹੀਂ ਪਤਾਗਾ, ਬਸ ਫਿਰ ਮੇਰਾ ਵੀ ਔਖਾ ਹੀ ਹੈ, ਬਸ ਕੋਈ ਗੱਲ ਨਹੀਂ ਫਿਰ ਠੀਕ ਹੈ। ਸ਼ਰਮ ਪਤਾ ਕਿੰਨੀ ਆਊਗੀ ਜਵਾਕਾਂ ਨਾਲ ਫਿਰ ਅੱਖ ਮਿਲਾਉਣ ਲੱਗਿਆ, ਜੇ ਮੈਂ ਗਲਤ ਕੰਮ ਕਰ ਲਿਆ ਤਾਂ। ਤੇ ਤੁਸੀਂ ਕਿਹੜਾ ਕਿਸੇ ਨੂੰ ਦੱਸਣਾ ਹੈ? ਦੱਸਣਾ ਨਹੀਂ ਅੱਜ ਹਬੋਰ ਗਈ ਸੀ ਉੱਥੇ ਭੈਣ ਚੋ, ਅਸੀਂ ਕਿਹੜਾ ਤੈਨੂੰ 6 ਮਹੀਨਿਆਂ ਲਈ ਲੈ ਜਾਣਾ? ਨਹੀਂ ਲੈ ਜਾਣੇ ਤਾਂ 10 ਮਿੰਟ ਹੀ ਨੇ, ਆਪਾਂ ਇੱਕ ਦੂਜੇ ਨਾਲ ਅੱਖ ਮਿਲਾਵਾਂਗੇ ਫਿਰ ਵੀ ਸੰਤੋਂ ਉਹ ਹੁੰਦੀ ਹੈ। ਛੱਡ ਨਹੀਂ, ਹੁਣ ਤੂੰ ਵੇਖ ਵੀ ਕੀ ਕਰਨਾ ਹੈ ਤੇਰੇ ਕੋਲ। ਮੈਂ ਇਹ ਜਿਹਾ ਕੰਮ ਕਦੇ ਕੀਤਾ ਹੀ ਨਹੀਂ, ਗਰੀਬੀ ਘੱਟ ਲਈ। ਮੈਂ ਤੈਨੂੰ ਇਹ ਤਾਂ ਨਹੀਂ ਆਖਿਆ, ਮੈਂ ਤੈਨੂੰ ਇਹ ਤਾਂ ਨਹੀਂ ਆਖਿਆ ਤੂੰ ਕੀਤਾ ਕਿ ਨਹੀਂ ਕੀਤਾ, ਨਾ ਮੈਂ ਤੈਨੂੰ ਕੁਛ ਨਹੀਂ ਆਖਿਆ। ਮੰਨ ਲਾ ਜਿਹਨੇ ਕੀਤਾ ਉਹਨੂੰ ਕਮ ਸੋ ਕਮ ਕੁਛ ਨਾ ਕੁਛ ਤਾਂ ਸਜ਼ਾ ਮਿਲਣੀ ਚਾਹੀਦੀ ਨਾ। ਸੋਜਾ ਮੈਂ ਤੁਹਾਨੂੰ ਤਾਂ ਕਹਿ ਹੀ ਦਿੱਤਾ, ਮੈਂ ਸਾਨੂੰ ਟਾਈਮ ਦੇ ਦੋ, ਅਸੀਂ ਚਲੇ ਜਾਵਾਂਗੇ ਇੱਥੋਂ, ਟਾਈਮ ਟਾਈਮ ਛੱਡ ਕੇ ਚਲੇ ਜਾਵਾਂਗੇ। ਟਾਈਮ ਨਹੀਂ ਮਿਲਦਾ ਫਿਰ, ਬਸ 5 ਮਿੰਟ ਖੜ ਜਾ ਬਸ ਫਿਰ। 5 ਮਿੰਟ ਕੀ ਖੜ ਜਾ ਫਿਰ? ਬਸ ਫਿਰ ਦੱਸ ਦਿੰਦਾ ਫਿਰ ਮੈਂ ਤੈਨੂੰ, ਕੋਈ ਗੱਲ ਨਹੀਂ, ਗਲਤੀ ਮੇਰੇ ਤੋਂ ਹੋਈ ਹੈ ਮੈਨੂੰ ਪਤਾ, ਤੂੰ ਹੁਣੇ ਅੱਖਾਂ ਕੱਢੀ ਜਾਨੀ ਤੇ ਬਾਅਦ ਚ ਤੂੰ ਮੈਨੂੰ ਕੀ ਲਈ ਬੈਠੀ? ਨਹੀਂ ਨਹੀਂ ਉਹ ਨਹੀਂ, ਮਿੰਤਾ ਮੁੰਤਾ ਮੈਂ ਨਹੀਂ ਕਢਾਉਣੀ ਆ, ਮੈਂ ਕੋਈ ਮਿੰਤ ਨਹੀਂ ਕਢਾਉਣੀ ਗੀ, ਅਸੀਂ ਮਿੰਤਾ ਨਾਲ ਤਾਂ ਸਾਡਾ ਢਿੱਡ ਨਹੀਂ ਭਰਦਾ। ਮੈਂ ਤੇਰੇ ਨਾਲ ਸਿੱਧੀ ਗੱਲ ਨਿਬੇੜੀ ਸੀ, ਮੈਂ ਸਿੱਧੀ ਗੱਲ ਨਿਬੇੜੀ ਸੀ, ਮੈਂ ਕਿਹਾ ਵੀ ਇਹਨੂੰ ਕੁਛ ਨਾ ਕੁਛ ਤਾਂ ਸਜ਼ਾ ਮਿਲੇ, ਵੀ ਮੈਂ ਆ ਗਲਤੀ ਕੀਤੀ ਤੇ ਮੇਰੇ ਨਾਲ ਇਹ ਹੋਇਆ। ਉਹ ਹਾਂਜੀ ਬਣਿਆ ਫਿਰ ਹੁਣ? ਉਹ ਵੀਰ ਜੀ ਕੰਮ ਤਾਂ ਔਖਾ ਹੈ ਬਈ, ਨਹੀਂ ਔਖਾ। ਮੇਰੀ ਗੱਲ ਸੁਣੋ ਵੀਰ ਜੀ, ਮੇਰੇ ਪੁੱਤਰ ਬਰਾਬਰ ਨੇ। ਮੈਨੂੰ ਨਹੀਂ ਪਤਾਗਾ, ਬਸ ਫਿਰ ਮੇਰਾ ਵੀ ਔਖਾ ਹੀ ਹੈ, ਬਸ ਕੋਈ ਗੱਲ ਨਹੀਂ ਫਿਰ ਠੀਕ ਹੈ। ਸ਼ਰਮ ਪਤਾ ਕਿੰਨੀ ਆਊਗੀ ਜਵਾਕਾਂ ਨਾਲ ਫਿਰ ਅੱਖ ਮਿਲਾਉਣ ਲੱਗਿਆ, ਜੇ ਮੈਂ ਗਲਤ ਕੰਮ ਕਰ ਲਿਆ ਤਾਂ। ਤੇ ਤੁਸੀਂ ਕਿਹੜਾ ਕਿਸੇ ਨੂੰ ਦੱਸਣਾ ਹੈ? ਦੱਸਣਾ ਨਹੀਂ ਗਾ, ਅੱਜ ਹਬੋਰ ਗਈ ਸੀ ਉੱਥੇ ਭੈਣ ਚੋ, ਅਸੀਂ ਕਿਹੜਾ ਤੈਨੂੰ 6 ਮਹੀਨਿਆਂ ਲਈ ਲੈ ਜਾਣਾ? ਨਹੀਂ ਲੈ ਜਾਣੇ ਤਾਂ 10 ਮਿੰਟ ਹੀ ਨੇ, ਆਪਾਂ ਇੱਕ ਦੂਜੇ ਨਾਲ ਅੱਖ ਮਿਲਾਵਾਂਗੇ ਫਿਰ ਵੀ ਸੰਤੋਂ ਹੁੰਦੀ ਹੈ। ਛੱਡ ਨਹੀਂ, ਹੁਣ ਤੂੰ ਵੇਖ ਵੀ ਕੀ ਕਰਨਾ ਹੈ ਤੇਰੇ ਕੋਲ। ਮੈਂ ਇਹ ਜਿਹਾ ਕੰਮ ਕਦੇ ਕੀਤਾ ਹੀ ਨਹੀਂ, ਗਰੀਬੀ ਘੱਟ ਲਈ। ਮੈਂ ਤੈਨੂੰ ਇਹ ਤਾਂ ਨਹੀਂ ਆਖਿਆ, ਮੈਂ ਤੈਨੂੰ ਇਹ ਤਾਂ ਨਹੀਂ ਆਖਿਆ ਤੂੰ ਕੀਤਾ ਕਿ ਨਹੀਂ ਕੀਤਾ, ਨਾ ਮੈਂ ਤੈਨੂੰ ਕੁਛ ਨਹੀਂ ਆਖਿਆ। ਮੰਨ ਲਾ ਜਿਹਨੇ ਕੀਤਾ ਉਹਨੂੰ ਕਮ ਸੋ ਕਮ ਕੁਛ ਨਾ ਕੁਛ ਤਾਂ ਸਜ਼ਾ ਮਿਲਣੀ ਚਾਹੀਦੀ ਨਾ। ਸੋਜਾ ਮੈਂ ਤੁਹਾਨੂੰ ਤਾਂ ਕਹਿ ਹੀ ਦਿੱਤਾ, ਮੈਂ ਸਾਨੂੰ ਟਾਈਮ ਦੇ ਦੋ, ਅਸੀਂ ਚਲੇ ਜਾਵਾਂਗੇ ਇੱਥੋਂ, ਟਾਈਮ ਟਾਈਮ ਛੱਡ ਕੇ ਚਲੇ ਜਾਵਾਂਗੇ। ਟਾਈਮ ਨਹੀਂ ਮਿਲਦਾ ਫਿਰ, ਬਸ 5 ਮਿੰਟ ਖੜ ਜਾ ਬਸ ਫਿਰ। ਉਹ 5 ਮਿੰਟ ਕੀ ਖੜ ਜਾ ਫਿਰ? ਬਸ ਫਿਰ ਦੱਸ ਦਿੰਦਾ ਫਿਰ ਮੈਂ ਤੈਨੂੰ, ਕੋਈ ਗੱਲ ਨਹੀਂ, ਗਲਤੀ ਮੇਰੇ ਤੋਂ ਹੋਈ ਹੈ ਮੈਨੂੰ ਪਤਾ, ਤੂੰ ਹੁਣੇ ਅੱਖਾਂ ਕੱਢੀ ਜਾਨੀ ਤੇ ਬਾਅਦ ਚ ਤੂੰ ਮੈਨੂੰ ਕੀ ਲਈ ਬੈਠੀ? ਨਹੀਂ ਨਹੀਂ ਨਹੀਂ, ਮਿੰਤਾ ਮੁੰਤਾ ਮੈਂ ਨਹੀਂ ਕਢਾਉਣੀ ਆ, ਮੈਂ ਕੋਈ ਮਿੰਤ ਨਹੀਂ ਕਢਾਉਣੀ ਗੀ, ਅਸੀਂ ਮਿੰਤਾ ਨਾਲ ਤਾਂ ਸਾਡਾ ਢਿੱਡ ਨਹੀਂ ਭਰਦਾ। ਮੈਂ ਤੇਰੇ ਨਾਲ ਸਿੱਧੀ ਗੱਲ ਨਿਬੇੜੀ ਸੀ, ਮੈਂ ਸਿੱਧੀ ਗੱਲ ਨਿਬੇੜੀ ਸੀ, ਮੈਂ ਕਿਹਾ ਵੀ ਇਹਨੂੰ ਕੁਛ ਨਾ ਕੁਛ ਤਾਂ ਸਜ਼ਾ ਮਿਲੇ, ਵੀ ਮੈਂ ਆ ਗਲਤੀ ਕੀਤੀ ਤੇ ਮੇਰੇ ਨਾਲ ਇਹ ਹੋਇਆ, ਜੇ ਮੈਂ ਨਾ ਕਰਦਾ ਫੇਰ ਮੈਂ ਵੀ ਤੁਹਾਡੇ ਚਾਰ ਦਿਨਾਂ ਨੂੰ ਤੁਸੀਂ ਸਮਾਨ ਚੱਕ ਕੇ ਚਲੇ ਜਾਣਾ, ਠੀਕ ਆ? ਤੇ ਤੁਹਾਨੂੰ ਇਹ ਲੱਗਦਾ ਹਾਂ ਬਈ ਸਮਾਨ ਚੱਕ ਲਿਆ, ਚਲੋ ਜੀ ਸਾਡੀ ਛੁੱਟੀ ਹੈ? ਮੈਨੂੰ ਨੀ ਪਤਾ ਗਾ, ਬਸ ਮੈਨੂੰ ਤਾਂ ਹਾਂ ਜਾਂ ਨਾ, ਬਸ ਮੈਨੂੰ ਦੂਜੀ ਗੱਲ ਨੀ ਚਾਹੀਦੀ, ਮੈਂ ਕੋਈ ਲਾਰਾ ਨੀ ਲਾਉਣਾ। ਸੋਚਾਂਗੇ ਸੋਚਣ ਨੂੰ ਭੈਣ ਚ, ਮੈਂ ਕਿਹੜਾ ਵੀ ਇੱਥੇ ਤੁਹਾਡੇ ਤੋਂ ਕੋਈ ਪੁੰਨ ਲੈਣਾ ਹੈ। ਠੀਕ ਹੈ ਨਾ, ਆ ਕਮਰਾ ਮੈਂ ਉਹਨੂੰ ਫੋਟੋਆਂ ਪਾਉਣੀਆਂ ਵੇਖ, ਸਾਰਾ ਧੋਈ ਜਾਂਦੇ ਅਸੀਂ ਲੱਗੇ ਹੋਏ 2 ਘੰਟੇ ਹੋ ਗਏ, ਕੰਧਾਂ ਨਾਲ ਭੈਣ ਚੋ ਸਾਰਾ ਮਲ ਛੱਡਿਆ, ਕੁੜੀ ਆ ਗੰਦ ਮਾਰਿਆ ਪਿਆ। ਹੈ ਗੁਰੂ ਮਹਾਰਾਜ ਦਾ ਤੁਹਾਨੂੰ ਜਮਾ ਹੀ ਡਰ ਨਹੀਂ ਹੈਗਾ ਯਾਰ। ਹੈਲੋ, ਹਾਂਜੀ ਹਾਂਜੀ, ਹਾਂ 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 ਹਾਂ, ਚਲੋ ਤੁਹਾਡੀ ਖੁਸ਼ੀ ਹੈ, ਐਜ਼ ਯੂ ਵਿਚ ਫਿਰ ਮੇਰਾ ਇਨਫ ਇਨਫ ਯਾਰ, ਮੈਂ ਨਹੀਂ ਕੁਛ ਕਰ ਸਕਦਾ, ਥੈਂਕ ਯੂ ਸਰ ਜੀ, ਪੂਰਾ ਕਲੀਅਰ ਕੱਟ ਤੁਹਾਨੂੰ ਦਿਸੂਗੀ। ਬਸ ਫਿਰ ਮੈਂ ਕਹਿੰਦਾ ਜੀ, ਫਿਰ ਬਾਬਾ ਤੁਹਾਡੇ ਤੋਂ ਵੀ ਮਾੜਾ, ਮੈਂ ਤਾਂ ਸਾਫ ਕਹਿੰਦਾ ਸਰ ਜੀ। ਬਾਬੇ ਨੇ ਮੈਨੂੰ ਇੱਕ ਗੱਲ ਸੁਣੋ ਤੁਸੀਂ, ਵੀ ਅੱਜ ਤੱਕ ਮੈਂ ਪਹਿਲਾਂ ਵੀ ਬਾਬੇ ਦੇ ਘਰ ਫੋਨ ਕਰਤਾ, ਬਾਬੇ ਨੂੰ ਕਮਰੇ ਦੀਆਂ ਸੁਣੋ ਜੀ, ਉਸ ਕਮਰੇ ਦੀਆਂ ਮੈਂ ਜਿਹੜੀ ਤੁਸੀਂ ਮੈਨੂੰ ਗੱਲ ਅੱਗੇ ਆਖੀ ਹੈ ਨਾ, ਹਾਂਜੀ
ਵੀ ਇਸ ਤਰ੍ਹਾਂ ਕਰਕੇ ਕੰਧਾਂ ਕੀਤੀਆਂ ਪਈਆਂ ਮੈਲ ਗਿਆ। ਮੈਂ ਤਾਂ ਉਹਦੀ ਸਾਰੀ ਲੈਬੋਰਟਰੀ ਦੀ ਚੈਕਿੰਗ ਕਰਾਉਣੀ ਹੈ ਕਿ ਉਹਨਾਂ ਕੰਧਾਂ ਤੇ ਕੀ ਹੈ। ਤੇ ਫਿਰ ਗੁਰੂ ਸਾਹਿਬ ਜਿਹੜੇ ਹੈਗੇ ਨੇ, ਕੱਲਾ ਤੁਹਾਡੇ ਘਰ ਦੇ ਗੁਰਦੁਆਰਾ ਸਾਹਿਬ ਦਾ ਨਹੀਂ ਹੈਗਾ, ਤੇ ਸਾਰੇ ਗੁਰੂ ਸਾਹਿਬ ਫਿਰ ਗੁਰੂ ਕੇ ਮਹਿਲਾਂ ਚ ਪ੍ਰਕਾਸ਼ ਹੋਣ, ਫਿਰ ਘਰਾਂ ਚ ਤੁਸੀਂ ਉਹਨਾਂ ਨੂੰ ਮੰਨ ਲਓ ਉਹਨੂੰ ਵਰਤੀ ਬੜੀ ਗਲਤ ਦੁਰਵਰਤੋਂ ਕਰ ਰਹੇ। ਬਿਲਕੁਲ ਸਰ, ਮੈਂ ਤਾਂ ਤੁਹਾਨੂੰ ਮੈਂ ਜੋ ਤੁਸੀਂ ਕਹਿ ਰਹੇ ਹੋ ਦਾ ਦੁੱਖ ਬੜਾ ਲੱਗਾ ਜੀ, ਵੀ ਜੇ ਇਹ ਗੱਲ ਹੈ ਤੇ ਉਹਦੀ ਪੂਰੀ ਲੈਬੋਰਟਰੀ ਚ ਉਹਦੇ ਲਈ ਏਜੰਸੀਆਂ ਆਉਣਗੀਆਂ, ਏਜੰਸੀਆਂ ਆ ਕੇ ਤੁਹਾਡੀ ਇੱਕ ਇੱਕ ਕੰਨ ਤੋਂ ਸੈਂਪਲ ਲੈਣਗੀਆਂ। ਉਹ ਸੈਂਪਲ ਕਿਹਦਾ ਹੈ, ਡੀਐਨਏ ਕਿਹਦਾ ਹੈ, ਉਹ ਜੇ ਬਾਬੇ ਦੇ ਸਪਰਮ ਹੋਏ ਤੇ ਬਾਬੇ ਤੇ ਪਰਚਾ ਹੋਊਗਾ 295 ਦਾ, ਠੀਕ ਹੈ ਜੀ, ਜੇ ਤੁਹਾਡਾ ਹੋਇਆ ਤੇ ਤੁਹਾਡੇ ਤੇ ਹੋਊਗਾ, ਜਿਹਦਾ ਵੀ ਹੋਊਗਾ ਉਹ ਤੁਹਾਡੀ ਹਵੇਲੀ ਦੇ ਵਿੱਚ ਕੌਣ ਆਉਂਦਾ ਹੈ, ਠੀਕ ਹੈ ਜੀ। ਉੱਥੇ ਕੀ ਕੀ ਰੰਗ ਰਲੀਆਂ ਬਣਾਈਆਂ ਜਾਂਦੀਆਂ ਨੇ, ਬਾਬੇ ਵਾਲੇ ਅੰਦਰ ਤੁਹਾਡਾ ਰੰਗ ਰਲੀਆਂ ਬਣਾਈਆਂ ਜਾਂਦੀਆਂ ਨੇ, ਤੇ ਫਿਰ ਬਾਬੇ ਵਾਲੇ ਅੰਦਰ ਰੰਗ ਰਲੀਆਂ ਮਨਾਉਣੀਆਂ, ਤੇ ਫਿਰ ਆਹ ਤਾਂ ਮੈਂ ਪੰਜਾਬ ਚ ਪਹਿਲੀ ਗੱਲ ਵੇਖੀ। ਇਹ ਵੇਖੋ ਜੀ, ਜਿਹੜਾ ਉਹ ਕਮਰਾ ਹੈ ਨਾ ਜੀ, ਉਹਨੂੰ ਬਾਬਾ ਜੀ ਨੂੰ ਅਸੀਂ ਚਾਬੀ ਦਿੱਤੀ ਹੋਈ ਆ, ਬਾਬਾ ਜੀ ਲੌਕ ਲਾ ਕੇ ਚਾਬੀ ਲੈ ਕੇ ਚਲੇ ਗਏ। ਨਿਗਰਾਨੀ ਤਾਂ ਤੁਹਾਡੀ ਹੈ ਨਾ ਜੀ, ਜੇ ਉੱਥੇ ਘਰ ਤੁਹਾਡਾ ਹੈ, ਨਿਗਰਾਨੀ ਤੁਹਾਡੀ ਹੈ, ਬਾਬਾ ਤੇ ਇੱਕ ਗ੍ਰੰਥੀ ਸਿੰਘ ਹੈ, ਉਹ ਤਾਂ ਤੜਕੇ ਰੋਲ ਲਾਈ ਗਈ। ਜੇ ਉਸ ਕਮਰੇ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਗਲਤ ਗਲਤ ਐਕਟੀਵਿਟੀ ਜੋ ਤੁਸੀਂ ਦੱਸ ਰਹੇ, ਚਾਬੀ ਬਾਬਾ ਜੀ ਕੋਲ ਹੁੰਦੀ ਹੈ ਜੀ, ਘਰੇ ਲੈ ਜਾਓ ਬਾਬਾ ਜੀ ਵੀ ਜਾਂਦੇ ਨੇ, ਬਾਬਾ ਜੀ ਰੱਖੇ ਤਾਂ ਤੁਸੀਂ ਨੇ, ਜੇ ਮਾੜਾ ਬਾਬਾ ਹੈ ਪੁਰਾਣੀ ਸਮੇਂ ਤੋਂ ਕਰਦੇ ਆ, ਕੋਈ ਇੱਕ ਦਿਨ ਤੋਂ ਉਹਨਾਂ ਕੀਤਾ ਨਹੀਂ, ਪੁਰਾਣੇ ਸਮੇਂ ਤੋਂ ਕਰਦੇ ਆ, ਤੇ ਪੁਰਾਣੇ ਸਮੇਂ ਤੋਂ ਤੁਹਾਨੂੰ ਨੋਟਸ ਲੈਣਾ ਚਾਹੀਦਾ ਸੀ। ਜੇ ਤੁਸੀਂ ਆਹ ਜੇ ਵੀ ਕੰਧਾਂ ਹੀ ਲਬੇੜੀਆਂ ਪਈਆਂ ਨੇ, ਫਿਰ ਉੱਥੇ ਅੰਦਰ ਤੁਸੀਂ ਕੀ ਕਰਦੇ ਰਹੇ ਹੋਵੋਗੇ, ਭਾਵੇਂ ਬਾਬਾ ਹੀ ਹੈ, ਫਿਰ ਬਾਬਾ ਗੋਲੀ ਦਾ ਹੱਕਦਾਰ ਹੈਗਾ ਨਾ। ਬਿਲਕੁਲ ਬਿਲਕੁਲ, ਲਿਬੜੀਆਂ ਪਈਆਂ ਨੇ ਮੇਰੇ ਕੋਲ, ਫੋਟੋਆਂ ਹੈਗੀਆਂ ਕੰਧਾਂ ਦਾ, ਮੈਂ ਇਹਨੂੰ ਬੜੇ ਵੱਡੇ ਪੱਧਰ ਤੇ ਆਪਾਂ ਇਹਨੂੰ ਤੁਸੀਂ ਵੀ ਸਾਥ ਦਿਓ, ਮੈਂ ਬਰਾੜ ਸਾਹਿਬ ਦਾ ਵੀ ਸਾਥ ਲੈਣਾ, ਕਿਉਂਕਿ ਜੇ ਉਹਨਾਂ ਨੇ ਆਪਦੇ ਘਰੇ ਪ੍ਰਕਾਸ਼ ਕੀਤਾ ਤੇ ਉਹਨਾਂ ਨੇ ਫਿਰ ਉਹਦੀ ਨਿਗਰਾਨੀ ਕਿਉਂ ਨੀ ਕੀਤੀ। ਹਾਂਜੀ ਹਾਂਜੀ, ਤੁਹਾਨੂੰ ਕਾਲ ਕਰ ਰਹੇ ਸੀ, ਤੁਹਾਡਾ ਫੋਨ ਵੀ ਆਇਆ ਸੀ, ਤੁਹਾਡੇ ਨਾਲ ਸਾਡਾ ਨਿੱਜ ਦਾ ਰੌਲਾ ਨਹੀਂ, ਪਰ ਜਿੱਥੇ ਗੁਰੂ ਸਾਹਿਬ ਦੀ ਗੱਲ ਆਊਗੀ ਉੱਥੇ ਕਿਸੇ ਦਾ ਲਿਹਾਜ਼ ਨਹੀਂ ਕੀਤਾ ਜਾਊਗਾ। ਹਾਂਜੀ ਹਾਂਜੀ ਬਿਲਕੁਲ ਸਰ ਬਿਲਕੁਲ, ਉਹ ਤੁਹਾਨੂੰ ਕਾਲ ਲਾ ਰਹੇ ਸੀ ਬਰਾੜ ਸਾਹਿਬ, ਉਹ ਤੁਹਾਡਾ ਫੋਨ ਬਿਜ਼ੀ ਆ ਰਿਹਾ ਸੀ, ਉਹ ਨਾ ਰਹੇ ਨੇ ਤੁਹਾਡੇ ਨਾਲ ਗੱਲ ਕਰਦੇ ਆ ਜੀ, ਪਲੀਜ਼ ਥੋੜਾ ਕਾਮ ਡਾਊਨ, ਪਲੀਜ਼ ਥੋੜਾ ਠੰਡ ਵਰਤਾਓ, ਠੀਕ ਹਾਂਜੀ, ਪਲੀਜ਼ ਕੁਛ ਨਾ ਕੁਛ ਠੰਡ ਰੱਖੋ ਜੀ, ਨੂੰ ਲਾ ਰਹੇ ਆ। ਹਾਂਜੀ ਠੀਕ ਹੈ ਜੀ, ਇੱਕ ਵਾਰੀ ਆ ਕੇ ਅਸੀਂ ਜਿਹੜਾ ਹੈਗਾ, ਚਲੋ ਬੇਨਤੀ ਇਹ ਕਰਦਾ ਵੀ ਦੇਖੋ, ਚਲੋ ਮੈਨੂੰ ਸਜ਼ਾ ਦੇ ਦਿਓ, ਮੈਂ ਸਜ਼ਾ ਭੁਗਤ ਲੂੰਗਾ, ਹੱਕਦਾਰ ਆ ਮੈਂ ਇਸ ਚੀਜ਼ ਦਾ, ਮੇਰੇ ਤੋਂ ਗਲਤੀ ਮਿਲੂਗੀ ਜੀ, ਬਾਬੇ ਨੂੰ ਵੀ ਮਿਲੂਗੀ, ਠੀਕ ਹੈ ਨਾ ਜੀ। ਪਰ ਮੈਂ ਤਾਂ ਇਨਸਾਨੀਅਤ ਮਤਿਆਂ ਦਾ ਸੋਚਿਆ ਵੀ ਚੱਲ ਯਾਰ ਗੁਰਦੁਆਰਾ ਤਾਂ ਉਹ ਛੱਡ ਜਾਊਗਾ, ਪਰ ਉਹਦੀ ਜਨਾਨੀ ਦਾ ਕਸੂਰ ਨਹੀਂ ਸੀ ਨਾ, ਜਿਹਨੂੰ ਤੁਸੀਂ ਕਹਿ ਰਹੇ ਹੋ ਜੀ। ਸਰ ਮੈਨੂੰ ਮੰਨ ਲਓ ਆਫਰ ਹੀ ਕਰ ਰਹੇ, ਦੋਵੇਂ ਆਫਰ ਕਰ ਰਹੇ ਨੇ ਨਾ ਜੀ, ਨਹੀਂ ਮੈਂ ਕੋਈ ਸ਼ਰਤ ਨੀ ਰੱਖੀ ਬਾਬੇ ਨਾਲ, ਕੋਈ ਗੱਲ ਨੀ ਹੋਈ, ਨਾ ਮੈਂ ਇਹ ਗੱਲ ਕਹੀ ਆ ਵੀ ਮੰਨ ਲਓ ਮੈਂ ਤੁਹਾਨੂੰ ਫੇਰ ਛੱਡੂਗਾ ਵੀ ਤੁਸੀਂ ਪਹਿਲਾਂ ਮੇਰੇ ਨਾਲ ਏਦਾਂ ਕਰੋ, ਇਹ ਗੱਲ ਨੀ ਹੋਈ। ਜਦੋਂ ਉੱਥੇ ਅਸੀਂ ਬੈਠੇ ਆ ਕਾਮਨ ਕਿਸੇ ਦੇ ਘਰ, ਉੱਥੇ ਇਹਨੇ ਮੈਨੂੰ ਇਹ ਗੱਲ ਕਹੀ ਵੀ ਮੇਰਾ 29 ਤਰੀਕ, ਉਹਨੂੰ ਪੁੱਛ ਲਓ ਫੋਨ ਕਰਕੇ, ਉਹ ਤਾਂ 28 ਜਾਂ 29 ਤੱਕ ਡਿਊਟੀ ਕਰ ਦੂੰਗਾ। ਨਹੀਂ ਮੈਂ ਤਾਂ ਲੇਡੀਜ਼ ਦੀ ਗੱਲ ਕਰਦਾ ਵੀ ਜਦੋਂ ਤੁਸੀਂ ਲੇਡੀਜ਼ ਨਾਲ ਗੱਲਾਂ ਕਰਦੇ ਹੋ, ਤੁਸੀਂ ਲੇਡੀਜ਼ ਨੂੰ ਕਹਿੰਦੇ ਹੋ ਨਾ ਵੀ ਮੈਨੂੰ ਵੀ ਤੂੰ ਆ ਜਾ ਇਹਨੂੰ ਕੱਲੇ ਨੂੰ ਜਾਣ ਦੇ ਹਬੋਰ। ਨਹੀਂ ਨਹੀਂ ਮੈਂ ਟੈਲੀਫੋਨ ਕੀਤਾ, ਤੁਸੀਂ ਰਸਤੇ ਚ ਵੀ ਉਹਨੂੰ ਟੈਲੀਫੋਨ ਕੀਤਾ ਵੀ ਕਿੱਥੇ ਜੇ, ਫਿਰ ਤੁਸੀਂ ਆਖਿਆ ਮੈਡਮ ਨਾਲ ਗੱਲ ਕਰਾ ਦੇ, ਉਹਨੇ ਮੈਡਮ ਨਾਲ ਕਰਾਈਏ, ਤੁਸੀਂ ਆਖਿਆ ਵੀ ਇਹਨੂੰ ਕੱਲੇ ਨੂੰ, ਮੈਂ ਇੱਕ ਮਿੰਟ ਸਰ ਪਲੀਜ਼ ਮਾਇੰਡ ਨਾ ਕਰੋ, ਹੁਣ ਤੁਸੀਂ ਮੈਨੂੰ ਕਹੋ ਵੀ ਮੈਂ ਆਪਦੀ ਮੈਡਮ ਨਾਲ ਗੱਲ ਕਰਾ, ਟੈਲੀਫੋਨ ਨੇ ਤੁਹਾਡੇ ਚੌਥੇ ਟੈਲੀਫੋਨ ਤੇ ਤੁਹਾਡਾ ਆਇਆ, ਤੇ ਫਿਰ ਚੌਥੇ ਟੈਲੀਫੋਨ ਤੇ ਤੁਸੀਂ ਆਖਿਆ ਵੀ ਉਹਨੇ, ਉਹ ਅੱਗੋਂ ਕਹਿੰਦੀ ਮੈਂ ਤੇਰੀ ਭੈਣਾਂ ਵਰਗੀ ਆ, ਸਾਰੀ ਗੱਲ ਉਹਨੇ ਕੀਤੀ ਹੈ, ਮੈਂ ਤੁਹਾਡੀ ਭੈਣਾਂ ਵਰਗੀ ਆ, ਤੁਸੀਂ ਆਖਿਆ ਕੋਈ ਗੱਲ ਨੀ, ਆਪਾਂ ਕਿਹੜਾ ਕਿਸੇ ਨੂੰ ਰੌਲਾ ਪਾਉਣਾ ਦੱਸਣਾ ਹੈ, ਜੇ ਉਹਨੇ ਗਲਤੀ ਕੀਤੀ ਤੇ ਉਹਦੀ ਗਲਤੀ ਦੀ ਸਜ਼ਾ ਤਾਂ ਉਹਨੂੰ ਮਿਲਣੀ ਚਾਹੀਦੀ ਨਾ। ਹਾਂਜੀ ਹਾਂਜੀ ਠੀਕ ਹੈ, ਵੀ ਗਲਤੀ ਉਹਨੇ ਕੀਤੀ ਤੇ ਸਜ਼ਾ ਤੁਸੀਂ ਭੈਣ ਨੂੰ ਦੇ ਰਹੇ ਹੋ, ਦੇਖੋ ਮੈਂ ਅੱਗੇ ਮੈਸੇਜ ਲਾਉਣੇ ਨੇ, ਮੈਂ ਉਸ ਢੰਗ ਦੇ ਮੈਸੇਜ ਲਾਉਣੇ ਨੇ ਜੀ, ਸਰ ਜੀ ਮੈਂ ਮੇਰੇ ਕੋਲ ਉਹਨਾਂ ਦੇ ਐਵੀਡੈਂਸ ਹੈਗੇ, ਮੈਂ ਲੋਕੇਸ਼ਨ ਭੇਜਦਾ, ਮੈਂ ਚੰਡੀਗੜ੍ਹ ਆ ਜੀ। ਚਲੋ ਸਰ ਕੋਈ ਨੀ ਸਰ, ਠੀਕ ਹੈ ਸਰ, ਠੀਕ ਹੈ ਸਰ, ਮੈਂ ਇੱਕ ਮਿੰਟ, ਤੁਸੀਂ ਨਾ 10 ਮਿੰਟ ਦਿਓ, ਮੈਂ ਕਰਦਾ ਡਿਸਕਸ ਕਰਦਾ, ਠੀਕ ਹੈ ਸਰ।